बिल्लाहि मिनश्शैतानिर्रजीम, बिस्मिल्लाहिर्रहमानिर्रहीम। अस्सलामु अलैकुम दोस्तों, आप देख रहे हैं एतमाद टीवी और मैं हूं आपका दोस्त मंजूर अहमद। दोस्तों की खिदमत में हाजिर हैं भाई मजहर अली। भाई का नाम है रहायश नदी आबादी खुंगरा, तहसील तांदलिया वाला, जिला फैसलाबाद। फैसलाबाद तो तांदलिया वाला, तांदलिया वाला तो रहमे शाह कंजवानी रोड रस्ते दे विच आउंदा है गंडास चौक। गंडास वाले चौक तो एक रोड आ रहा है कारपट रोड, तांदले आंदा खबी साइड से सड़ियां पुल, ते सड़ियां पुल तो अगे ओही कारपट रोड बेदियां चौक नाल आबादी खुंगरा। तांदलिया वाले तो राउंड अबाउट है तकरीबन 15 से 20 किलोमीटर। जिहड़े दोस्त इधरों आना चाहे, साहिवाल वालों आना चाहे तो दरिया क्रॉस करके अगे गढ़ फतेह शाह ते अगे बाकी नंबर हुंदा है, राबता कर लैन। सिग्नल का वादा घाटा हुंदा है, इस वजह तो मुकम्मल लोकेशन दसी। तारीख है अज 6 और 6वां ही महीना है जून 2022। माशाल्लाह सोमवार दे दिन दी वीडियो लग रही है, हर हफ्ते दे विच 2 दिन दी वीडियो लगदी, एक जुमातुल मुबारक दी और एक सोमवार दी। पिछली वीडियो लगी है जुमातुल मुबारक दी, उहदे विच जानवर दिखाया सन 5 से 6, जिथे जिथे जानवर सेल होए ने इंशाल्लाह भाई मदर दस दिन अल्लाह पाक उन्हां दोस्तां दे नसीब विच करे। अल्लाह पाक उन्हां दे रिज़्क़े हलाल विच बरकत पाए, खुशाबाद रखे और अपने हिफ्ज़-ओ-अमान विच रखे। खसूसन उन्हां दोस्तां वास्ते दुआएं जिहड़े दोस्त अपने इस मुल्के पाकिस्तान तों परदेस दे विच किसे भी मुल्क च, अल्लाह पाक उन्हां नूं खुशाबाद ते हसदे वसदे रखे। बाकी शुक्रिया तमाम दोस्तों का, जिहड़े दोस्त अपने इस एतमाद टीवी चैनल ते मेरे ते भाई मजर ते दीगर दोस्तों ते भरोसा एतमाद करके यकीन करके जानवर खरीदे। अल्लाह पाक उन्होंने खुश रखे और इंशाल्लाह बा फजले खुदा उन्होंने यकीन ते और उन्होंने भरोसे ते इंशाल्लाह पूरे उतरांगे और कोशिश करांगे कि जिन्ना हो सके अच्छियां चीज़ा, अच्छी वीडियो, अच्छे जानवर और अच्छे रेट दे विच लैके आईए। भाई मजर का माशाल्लाह काम चल रहा है, अल्लाह पाक इन्होंने काम में कारोबार बरकत पाए। हर वीडियो के 6-7 जानवर होंगे और हर हफ्ते के माशाल्लाह 15 से 16-18 जानवर सेल कर रहे हैं। अल्लाह पाक इन्हों का कारोबार इवें इज्जत और बरकत दे। ये तुहाडे दोस्तों के तावन के नाल है, तुहाडियां मुहब्बतां और तुहाडा इस चैनल नूं अगे नाल लैके चलन दे नाल है। बाकी मुद्दे ते आउने आ, जानवर दिखाने आ। उस तों पहले दोस्तों अपने इस चैनल करना है सबसक्राइब, दोस्तों के नाल वीडियो नूं पहुँचाना है, दोस्तों तक शेयर करना है, लाइक करना है और किसी किस्म का भी कमेंट माशाल्लाह दा या कि कोई भी साढ़े नाल शेयर करना चाहे तो कमेंट जरूर कर सकता है। वैसे नंबर है 0341-84-54-696। व्हाट्सएप ते लोकल नंबर है। मजर भाई अपना दस दिन बाकी इंशाल्लाह गल्लां बातां ते जानवरां दी डिटेल नाल ला ली जी। मंजूर नंबर 0344-29-20-538 यही व्हाट्सएप है, यही लोकल नंबर है। ठीक है, पिछली वीडियो जानवर से भाई मंजूर 6 जी, ठीक हो गया। 2 जानवर गए गुजरात जी, ठीक है। 1 जानवर रात ही गुजरात ठठा राय बहादुर पिंड है, ठठा राय बहादुर खारियां दे लागे अपना गुजरात खारियां जी। ते 1 जानवर गया लाहौर जी, ते फिर एक बल्कि फिर लाहौर, 2 जानवर गए गुजरात, 6 से 6 पूरे हो गए। कोटली आजाद कश्मीर जी, ठीक है। 6 जानवर के तुड़ी गई, बिल्कुल पिछली वीडियो में जिक्र किया है, कौन पंजाब वकील साहब साडे बुजुर्ग हैं भाई, उन्होंने जानवर गए हैं। जानवर से गए भाई मंजूर 6 जी, 6 में 2 सेल हो गए। एक भाई अल्ताफ साहब है काड़े छो, काड़े तो सऊदी अरब आज हो गया, हां जी साहब अल्लाह पाक गुजरात वाले जानवर हो गया, ठीक। 2 एक पिछली वीडियो दे जानवर हैं अपना शेखपुरे तो अजीज हैं, मेरा नाम जेन च निकलया, मदरा नाम इमरान साहब नहीं उन्हों का कुछ तो नाम, बहरहाल शेखपुरे तो वो भी जानवर लोड करवा के भेजे है, राउंड बोर्ड पहुंचने वाला होना या पहुंच चुके हैं, अल्लाह पाक उन्होंने नसीब करे जी। लिया जानवर तो इंशाल्लाह डिटेल ना ला जी। पहले नंबर ते दोस्तों जानवर दिखा रहे हैं, दोस्तों ने आज जानवर वेखने शौक नाल आए मंजूर जी, लेने देने नसीब की गल, थोड़ा गला भी खराब, माजरत जे भरावों नूं कोई समझ ना लग सके माजरत होती जी, लेने देने नसीब की गल है, फैसला खुद चेक करन के वाकई हीरे है या नहीं है। जोड़ा वेखना दोस्तों ने लेना, ओने आ जिथे नसीब है जानवर दा होना, तो जानवर ने जे ते हाथी नहीं है तो फिर गल करो, जिथे
ਦਾਣਾ ਪਾਣੀ ਲਿਖਿਆ ਹੈ ਨਾ, ਨਾ ਕੋਈ ਮੈਂ ਮੋੜ ਸਕਣਾ ਤੇ ਨਾ ਕੋਈ ਹੋਰ, ਉੱਥੇ ਜਾ ਕੇ ਇਹਨਾਂ ਨੇ ਖਾਣਾ ਹੀ ਖਾਣਾ। ਲੇਕਿਨ ਚੀਜ਼ ਵੇਖਣੀ ਹੈ ਸ਼ੌਕ ਨਾਲ ਕਿ ਵਾਕਿਆ ਹੀ ਕੋਈ ਬਾਈ ਮਜ਼ਰ ਨਾ ਕਾਲੀਆਂ ਮੁਸ਼ਕਾਂ ਤੇ ਅਲਹਮਦੁਲਿਲਾ 4 ਸਾਲ ਦਾ ਮੈਂ ਰਿਕਾਰਡ ਅਜ ਤੋੜਿਆ ਹੈ, ਜਿੰਨੂੰ ਭਰਾਵਾਂ ਨੂੰ ਜਾਨਵਰ ਵਿਖਾਏ ਆ। ਬ੍ਰਾਂਡ ਤੇ ਅਨਮੋਲ ਤੋਹਫੇ ਲਫ਼ਜ਼ ਆਪਾਂ ਬੋਲਨੇ ਆ ਨਾ, ਉਹ ਇਹਨਾਂ ਜੋਟੀਆਂ ਤੇ ਅੱਲਾ ਮੇਰੇ ਦੇ ਹੁਕਮ ਨਾਲ ਜੋਟੀਆਂ ਮਾਲ ਤੇ ਹਰ ਕੋਈ ਵਿਖਾਉਂਦਾ ਪਿਆ ਤੇ ਹਰ ਕੋਈ ਲੈ ਕੇ ਆਉਂਦਾ ਪਿਆ, ਜਿਹੜੇ ਡੇਰੇ ਤੇ ਜਿਹੜੇ ਕਿਲੇ ਤੇ ਜਿਹੜੇ ਘਰ ਦੇ ਵਿੱਚ ਅੱਲਾ ਮੇਰੇ ਦੇ ਹੁਕਮ ਦੇ ਤੇ ਜਿਹੜੇ ਜ਼ਿਲ੍ਹੇ ਦੇ ਵਿੱਚ ਗਈਆਂ ਨੇ ਲੋਕੀ ਵੇਖਣ, ਉਸ ਸਨਗੇ ਵਾਕਿਆ ਹੀ ਕੋਈ ਚੀਜ਼ਾਂ। ਮੇਰਾ ਦਾਵਾ ਹੈ ਜੀ ਆ, ਕਿਤੇ ਪਾਕਿਸਤਾਨ ਦੇ ਕਿਤੇ ਕੋਨੇ ਤੇ ਵੀ ਜਾਨਵਰ ਜਾਣ ਜੀ, ਲੇਕਿਨ ਦੁਨੀਆ ਵੇਖੀ ਸਹੀ, ਲੈਣੇ ਦੇਣੇ ਨਸੀਬ ਦੀ ਗੱਲ ਹੈ, ਕਿ ਦੁਨੀਆ ਆ ਕੇ ਵੇਖੀ ਜੀ ਇੱਕ ਵਾਕਿਆ ਕਿ ਸ਼ੌਕ ਨਾਲ ਜਾਨਵਰਾਂ ਨੂੰ ਵੇਖਣਾ ਹੈ। ਅੱਗੇ ਡਿਟੇਲ ਵੀ ਦੱਸਨੇ ਆ, ਝੋਟੀਆਂ ਪਹਿਲੇ ਸ਼ੌਕ ਦੇ ਨਾਲ ਤੇ ਪਹਿਲੇ ਵੇਖਣ ਕੇ ਵਾਕਿਆ ਹੀ ਕੋਈ ਕਿਸੇ ਜਗ੍ਹਾ ਤੋਂ ਕਿਸੇ ਚੀਜ਼ ਵੱਲੋਂ ਕਮੀ ਤਾਂ ਕੋਈ ਨਹੀਂ ਜਾਨਵਰਾਂ ਨੂੰ। ਭਾਈ ਮਨਜ਼ੂਰ ਝੋਟੀ ਤਾਂ ਆਏ ਹੋਏਗੀ, ਠੀਕ ਹੈ ਜੀ ਹਾਂ, ਝੋਟੀ ਇਹ ਕੱਢਦੀ 10 ਤੋਂ 12 ਦਿਨ ਤੁਰੰਤ ਦਿਓ ਜੀ ਅੱਗੇ। ਇਹ ਜੀ ਪੁੱਠਾ ਝੋਟੀ ਨੂੰ ਵਿਖਾ ਛੱਡੋ, ਵਜੂਦ ਵਿਖਾ ਛੱਡੋ, ਪਹਿਲਾਂ ਸੂਈ ਇਸ ਨੂੰ ਸੂਣਾ, ਠੀਕ ਹੋ ਗਿਆ ਠੀਕ ਹੈ। ਬਕਾਇਆ ਝੋਟੀ ਨੂੰ ਕੱਦ ਬੁੱਤ ਵਜੂਦ ਅਲਹਮਦੁਲਿਲਾ ਨੂੰ ਦੀ ਸੀਲ ਤੇ ਕਾਲੀ ਮੁਸ਼ਕੀ, ਇੱਕ ਪਹਿਲਾਂ ਨੇ ਤੇ ਇੱਕ ਦੂਜਾ ਨੇ, ਇੱਕ ਦੂਜਾ ਨੇ। ਇਹ ਜੀ ਪਹਿਲੇ ਨੰਬਰ ਤੇ ਦਿਖਾ ਰਿਹਾ, ਪੈਸੇ ਪਹਿਲੇ ਤੇ ਛੋੜ ਆਪਣਾ ਟੋਰੀਆਂ ਇਕੱਠੀਆਂ, ਪਹਿਲਾਂ ਜੋਟੀ ਪਹਿਲਾ ਵਾਰਾ ਸੁਣਾ ਮੂੰਹ ਚੋਗੀ, ਇਹ ਦੰਦ ਦੇਖ ਲੈ ਦੋਸਤ, ਮੱਝ ਕੋ ਮਲੂਮ ਕਰਾਂਦਾ ਕਿ ਪਹਿਲਾਂ ਮੱਝ ਆ। ਮਾਸ਼ਾਅੱਲਾ ਦੋਸਤ, ਅੱਲਾ ਮੇਰੇ ਦੇ ਹੁਕਮ ਨਾਲ ਜਿਹੜੇ ਦੋਸਤਾਂ ਦੇ ਕੋਲ ਗਈਆਂ ਨਾ, ਹੋਰ ਨਹੀਂ ਤੇ ਦੋਸਤ ਵੇਖ ਕੇ ਨਾ ਖੁਸ਼ ਹੁੰਦੇ ਰਹੇ ਸਨ ਤੇ ਇਬਾਦਤ ਹੀ ਕਰਦੇ ਰਹੇ ਸਨ। ਸੋਹਣੀ ਚੀਜ਼ ਨੂੰ ਵੇਖਣਾ ਉਹ ਇਬਾਦਤ ਹੈ ਜੀ। ਮੱਝ ਅੱਲਾ ਦੇ ਹੁਕਮ ਨਾਲ ਜੇ ਫੁੱਟ ਫੁੱਟ ਬਾਹਰ ਨਾ ਨਿਕਲੇ ਤੇ ਨਾ ਰੁਪਈਆ ਇੱਕ ਨਹੀਂ ਲੈਣਾ, ਮੈਂ ਗੱਲਾਂ ਨਾਲ ਨਹੀਂ ਕੰਮ ਕਰਨਾ ਜੀ, ਮੈਂ ਅਲਹਮਦੁਲਿਲਾ ਕੰਮ ਕਰਕੇ ਵਿਖਾਸਣਾ ਕਿ ਵਾਕਈ ਜੇ ਪੂਰੇ ਇਤਮਾਦ ਟੀਵੀ ਤੇ ਨਾ ਗੁੰਜਣ ਤੇ ਮੁੜ ਗੱਲ ਕਰੀ, ਅੱਲਾ ਦੇ ਹੁਕਮ ਨਾਲ ਇਤਮਾਦ ਟੀਵੀ ਤੇ ਅੱਲਾ ਦੇ ਹੁਕਮ ਨਾਲ ਤੇ ਪੂਰੇ ਕਿਵੇਂ ਦਾ ਦੁਨੀਆ ਤੇ ਹਰ ਮੁਲਕ ਦੇ ਵਿੱਚ ਝੋਟੀਆਂ ਨੂੰ ਦੋਸਤ ਵੇਖਣਗੇ ਤੇ ਸ਼ੌਕ ਕਰਨਗੇ ਪੂਰੀ ਕਿ ਵਾਕਿਆ ਕਿਸੇ ਇਲਾਕੇ ਚੋਂ ਕਿਸੇ ਚੈਨਲ ਤੋਂ ਕਿਸੇ ਦੋਸਤ ਦੇ ਕੋਲੋਂ ਤੇ ਅਲਹਮਦੁਲਿਲਾ ਲੈ ਕੇ ਆਏ ਵਜੂਦ ਝੋਟੀਆਂ ਨੂੰ ਥਣਾ ਦੀ ਫਾਲ ਵੇਲੇ, ਜੇ ਝੋਟੀ ਕਿਸੇ ਪਾਸੇ ਹੋਵੇ ਥੁੜਕੀ ਹੋਈ ਜੀ, ਝੋਟੀ ਪਾਕਿਸਤਾਨ ਦੇ ਕਿਸੇ ਕੋਨੇ ਤੇ ਵੀ ਗਈ ਹੋਵੇ ਤੇ ਮੈਂ ਬੀਮਾ ਕਰਾਇਆ ਮੇਰੀ ਵਾਪਸ ਨਹੀਂ। ਅੱਲਾ ਪਾ ਖੈਰ ਕਰੇ, ਜੋੜਾ ਵਾਕਿਆ ਅਨਮੋਲ ਜੋੜਾ ਹੈ, ਪਹਿਲੇ ਨੰਬਰ ਤੇ ਸੂਣ ਵਾਲੀ ਤੇ ਇਹ ਜੀ ਦੂਜੇ ਨੰਬਰ ਤੇ ਦੂਜਣ ਝੋਟੀਆਂ ਸੂਣ ਵਾਲੀ, ਕਾਦਲੀਆਂ ਕਾਦਲ ਚ ਵੀ ਇੱਕੋ ਵਜੂਦ ਹੈ ਜੀ, ਇਹ ਝੋਟੀ ਵੀ ਕੱਢ ਜਿਹੜੀ ਦੂਜੇ ਨੰਬਰ ਤੇ ਲਾਣੀ ਹੈ ਜੀ, ਇਹ ਝੋਟੀ ਕੱਢਦੀ 12-13 ਦਿਨ ਜੇ ਸਾਤ ਟੋਟੇ ਝੋਟੀ ਨਹੀਂ ਪੱਟਿਆ ਹੋਇਆ, ਤੁਸੀਂ 10-10 ਦਿਨ ਦੋਵਾਂ ਦੇ ਕਰ ਲਓ ਸੂਣ ਨੂੰ ਜੀ ਹਾਂ, ਠੀਕ ਹੈ ਨਾ। ਦੂਜਣ ਨੇ ਦੂਜਾ ਦੂਸਰੇ ਨੰਬਰ ਵਾਲੇ ਨੇ ਇਹ ਜਿਹੜੀ ਦਿਖਾ ਰਹੇ ਜੀ, ਦੂਸਰਾ ਵਾਰਾ ਸੂਣਾ 10 ਦਿਨ ਲੈਂਦੀ ਹੈ ਤੇ ਇਹਨੇ ਸੂਣਾ ਜੀ ਪਹਿਲਾ ਵਾਰਾ, ਇਹ ਵੀ ਤਕਰੀਬਨ 10 ਦਿਨ ਲੈਂਦੀ ਹੈ ਜੀ ਜੀ ਹਾਂ। ਬਾਕੀ ਥਣਾ ਦੀ ਗਰੰਟੀ ਹੈ ਮਜ਼ਰ ਭਾਈ ਜੀ, ਦੁੱਧ ਦੀ ਜੀ, ਮੈਂ ਜ਼ਿਆਦਾ ਨਹੀਂ ਕਹਿਣਾ, 30 ਤੋਂ 21 ਕਿਲੋ ਦੀ ਮੇਰੀ ਹੋਏਗੀ ਗਰੰਟੀ। ਚਰਾਈ ਵਾਲੀਆਂ ਜਿਹੜੀਆਂ ਇਹ ਦੋਸਤਾਂ ਨੇ ਨਿਸ਼ਾਨੀਆਂ ਤੇ ਇਹ ਆਪ ਖੁਦ ਵੇਖ ਲੈਣਾ 80 ਦੇ ਵਿੱਚ ਅਲਹਮਦੁਲਿਲਾ। ਮੈਂ ਇਦਾਂ ਵਾ ਕਹਿੰਦਾ ਭਰਾ ਸਾਰੇ ਮਾਲ ਵਿਖਾਉਂਦੇ ਆ ਜੀ, ਲੇਕਿਨ ਇਸ ਮਾਲ ਦੇ ਬਰਾਬਰ ਅੱਜ ਮਾਲ ਕੋਈ ਨਹੀਂਗਾ, ਇਹ ਤਮਾਰ ਟੀਵੀ ਚੱਲਦਾ ਪਿਆ ਲੇਕਿਨ ਮੈਂ ਵੀ ਚੱਲਦਾ ਪਿਆ ਜੀ, ਮੈਂ ਵੀ ਕਹਿੰਦਾ ਕਿ ਮੈਂ ਵੀ 4 ਸਾਲ ਦਾ ਮਾਲ ਨਹੀਂ ਲੈ ਕੇ ਆਇਆ, ਲੇਕਿਨ ਅਲਹਮਦੁਲਿਲਾ ਭਰਾਵਾਂ ਨੂੰ ਵਿਖਾਇਆ ਤੇ ਅੱਜ ਤੋਹਫੇ ਵਿਖਾਇਆ ਝੋਟੀਆਂ। ਅੱਲਾ ਪਾ ਖੈਰ ਕਰੇ, ਜਿੱਥੇ ਇੱਕ ਹੋਰ ਆ ਮਾਈ ਨੂੰ ਬੋਕ ਰੱਖਿਆ, ਮਾਈ ਜੀ ਵੱਖਰੇ ਲੋਕ ਤੇ ਮੋੜ ਗੱਲ ਕਰੋ, ਸਹੀ ਹੋ ਗਿਆ ਜੀ ਤੇ ਬਕਾਇਆ ਅੱਲਾ ਦੇ ਆਪਣਾ ਇਹ ਤਸੱਲੀ ਕਰ, ਥਣਾ ਦੀ ਗਰੰਟੀ ਹੋਏਗੀ ਮਦਰ ਭਾਈ ਤੁਹਾਡੀ ਤਰਫੋਂ, ਕੋਈ ਕਿਸੇ ਕਿਸਮ ਦਾ ਛੱਟਾ ਫੁਆਰ ਗਿਲਟੀ ਮਰੋੜੀ
ਕਿਸੇ ਕਿਸਮ ਦਾ ਆਲਾ ਮਾਫ ਕਰੇ ਵੱਧ ਘੱਟ ਦਾ ਐਪ ਇਹ ਸੋਣ ਤੋਂ ਬਾਅਦ ਤੱਕ ਵੀ ਤੁਹਾਡੀ ਗਰੰਟੀ ਇੱਕ ਹੋਰ ਹੈ ਜੀ ਇਹ ਭਰਾ ਇਹ ਨਾ ਸੋਚਣਾ ਮਫਤ ਚ ਮਾਲ ਜਾਏਗਾ ਹੰਡਾਈ ਡਾਲੇ ਚ ਨੇ ਮਚਾ ਜਾਣਗੀਆਂ ਮਾਸ਼ਾਅੱਲਾ ਚੰਗੀਆਂ ਤਕੜੀਆਂ ਵਜ਼ਨ ਵਾਲੀਆਂ ਤੇ ਸਾਂਭੀਆਂ ਵਾਲੀਆਂ ਹੋਈਆਂ ਜੋੜਾ ਇੱਕ ਭਰਾ ਕੇ ਹੰਡਾਈ ਡਾਲੇ ਚ ਜਾਣ ਕੇ ਜੋੜਾ ਹੰਡਾਈ ਡਾਲੇ ਦਾ ਖਾਬ ਛੱਡਣ ਜਾਣ ਕੇ ਮਫਤ ਚ ਦੋ ਸਹੀ ਹੋ ਗਿਆ ਜੀ ਤੇ ਬਾਕੀ ਕੋਈ ਕਿਸੇ ਕਿਸਮ ਦੇ ਅੱਲਾ ਮਾਫ ਕਰੇ ਪਰੇਸ਼ਾਨੀ ਉਸ ਚੀਜ਼ ਦੀ ਜ਼ਿੰਮੇਵਾਰੀ ਹੋ ਗਰੰਟੀ ਕੇ ਪੁੱਠਾ ਵਜੂਦ ਹਵਾਨਾ ਜੇ ਝੋਟੀਆਂ ਸਾਰੇ ਟੋਟੇ ਨਹੀਂ ਪੱਠੇ ਹੋਏ ਕੱਦਾਂ ਬੂਤਾਂ ਲੋ ਤੇ ਜਿਸਾਮਾਂ ਤਾਂ ਲੋ ਤੇ ਲੱਗਦੀਆਂ ਨੇ ਜਿਵੇਂ ਇੱਕ ਦਿਨ ਹੀ ਦੋਵੇਂ ਇਕੱਠੀਆਂ ਜੋੜਾ ਹੀ ਪੈਦਾ ਹੋਇਆ ਕੈਮਰਾ ਮੂੰਹ ਤੇ ਮਾਰੋ ਸਾਰੀਆਂ ਦੋਵੇਂ ਕਾਲੀਆਂ ਮੁਸ਼ਕੀਆਂ ਮਾਸ਼ਾਅੱਲਾ ਜੀ ਭਾਈ ਮਨਜ਼ੂਰ ਗੱਲਾਂ ਨਾ ਨਹੀਂ ਕੰਮ ਕਰਕੇ ਰਹਿਣਾ ਕੰਮ ਕਰਕੇ ਮਜ਼ਾ ਆਉਂਦਾ ਹੈ ਗੱਲਾਂ ਕੀਤੀਆਂ ਤੇ ਲੱਖ ਕੀਤੀ ਆਈਏ ਲੇਕਿਨ ਜੇ ਇਹੋ ਜੇ ਹੀਰੇ ਵਿਖਾ ਲੈਣਗੇ ਸਾਰੇ ਵਿਖਾ ਸਿੰਘੀ ਦਾ ਗੋਲ ਮਾਸ਼ਾਅੱਲਾ ਦੋਵਾਂ ਦਾ ਸੇਮ ਅੱਖਾਂ ਦੋਵਾਂ ਦੀਆਂ ਸੇਮ ਮੂਥੀ ਦੋਵਾਂ ਦੀ ਬਿਲਕੁਲ ਪਤਲੀ ਕੱਦ ਦੋਵਾਂ ਦੇ ਬਰਾਬਰ ਮੈਨੂੰ ਕੁਝ ਵੀ ਨਹੀਂ ਚਾਹੀਦਾ ਜੀ ਜਾਨਵਰ ਕੋਈ ਭਰਾ ਲਵੇ ਨਾ ਲਵੇ ਉਹ ਨਸੀਬ ਦੀ ਗੱਲ ਹੈ ਜੀ ਸਮਝ ਮੇਰੇ ਅਲਹਮਦੁਲਿਲਾ ਮੇਰਾ ਜਾਨਵਰ ਵੇਖ ਕੇ ਮਾਸ਼ਾਅੱਲਾ ਦਾ ਕਮੈਂਟ ਕਰ ਛੱਡਣ ਮੇਰੇ ਵਾਸਤੇ ਉਹ ਵੀ 1.25 ਲੱਖ ਭਰਾਵਾਂ ਵਾਸਤੇ ਸਹੀ ਹੋ ਗਿਆ ਜੀ ਤੇ ਬਹਰਹਾਲ ਗੱਲ ਮੁੱਦੇ ਤੇ ਮਜ਼ਰ ਭਾਈ ਆਈਏ ਅਗਾ ਨਸੀਬ ਹੈ ਬੋਲੋ ਜੀ ਜੋੜੇ ਦੀ ਕੀਮਤ ਦੱਸੋ ਕੀਮਤ ਭਾਈ ਮਨਜ਼ੂਰ ਜੋੜੇ ਦੀ ਉਹ ਕਰਨੀ ਹੈ ਜੀ ਕੀਮਤ ਕਰਨ ਨੂੰ 10 ਲੱਖ ਦੀ ਮਾਝ ਹੈ ਜਾਂ ਨਹੀਂ ਹੈ ਉਹ ਜੀ ਜਾਣਦੇ ਆ ਜਾਨਵਰ ਦੇ ਸ਼ੌਕ ਤੇ ਆਈਏ ਤੇ ਕੋਈ 20 ਲੱਖ ਦੀ ਇੱਕ ਵੀ ਲੈ ਸਕਦਾ ਜੀ ਕੀ ਸਮਝ ਲੇਕਿਨ ਮੈਂ ਕੀਮਤ ਰੁਪਿਆ 8 ਲੱਖ ਤੇ 15000 ਜੋੜੇ ਦਾ ਲੈ ਲੈਣਾ 8 ਲੱਖ ਤੇ 15000 4 ਲੱਖ ਤੇ ਉਹ 7.5-7 ਹਜ਼ਾਰ ਰੁਪਿਆ ਕੀਮਤ ਕੋਈ ਨਹੀਂ ਗੱਲ ਕਰ ਫਾਈਨਲ ਦੀ ਬਹਿਸ ਨੂੰ ਬਹਿਸ ਛੱਡ ਅੱਗੇ ਕਾਫੀ ਟਾਈਮ ਹੋ ਗਿਆ ਇੱਕਾ ਹੀ ਦੋਸਤਾਂ ਨੂੰ ਪਿਆਰ ਮੁਹੱਬਤ ਕਰਕੇ ਕਿੰਨੇ ਕਿੰਨੇ ਦੇ ਦੇਸ਼ ਛੱਡਨੇ ਜੀ ਤੇ ਭਰਾ ਜਾਣਦੇ ਖੁਦਾ ਬਾਦ ਯਕੀਨ ਕਰੋ ਮੈਂ ਬਹਿਸ ਸੀ ਨਾ ਕੀਤੀ ਜੀ ਮੈਂ ਰੇਟ ਹੀ ਨਹੀਂ ਮਾਲਜਾ ਕੀਤਾ ਗਲਾ ਤੁਹਾਡਾ ਵੀ ਖਰਾਬ ਹੈ ਤੇ ਜ਼ਿਆਦਾ ਮੈਂ ਤਕਲੀਫ ਹੋ ਗਈ ਇੱਕਾ ਹੀ ਗੱਲ ਕਰ ਛੱਡੋ ਰੇਟ ਨਹੀਂ ਕੀਤਾ ਮੈਂ ਰੇਟ ਲੈ ਲੈਣਾ ਪਿਆਰ ਮੁਹੱਬਤ ਕਰਕੇ ਇੱਕਾ ਹੀ ਗੱਲ ਦਾ ਅਰਥ ਛੱਡੋ ਇੱਕੀ ਗੱਲ ਭਾਈ ਮਨਜ਼ੂਰ ਮੈਂ ਕੀਤੀ ਜੀ ਰੁਪਿਆ 5 ਭਰਾਵਾਂ ਨੂੰ ਛੱਡ ਦਾਂਗਾ ਨਹੀਂ ਫਾਈਨਲ ਜੀ ਉਤਲੇ ਫਿਗਰ ਜਿਹੜਾ ਦੂਸਰਾ ਨਾ ਛੱਡੋ ਤੇ 4 ਲੱਖ ਦਾ ਹੀ ਅਗਰ ਕੋਈ ਦੋਸਤ ਦੀ ਸਮਝ ਆਏ ਤੇ ਇਨਸ਼ਾਅੱਲਾ ਮਜ਼ੀਦ ਵੀ ਵਿੱਚੋਂ ਪਿਆਰ ਮੁਹੱਬਤ ਕਰਨੀ ਜੀ ਮੈਂ ਤੁਹਾਡਾ ਸਿਰਫ ਗਲੇ ਦੇ ਕਰਕੇ ਤੁਹਾਨੂੰ ਜ਼ਿਆਦਾ ਨਹੀਂ ਬੁਲਾਉਣਾ ਚਾਹੁੰਦਾ ਭਾਈ ਮਨਜ਼ੂਰ ਤੇਰੀ ਕਰਤੀ ਤੇ ਸ਼ਰਮ ਅੱਛੇ ਹੋ ਭਰਾਓ ਤੁਸੀਂ ਉਹ ਵੀ ਭਰਾਓ ਤੇ ਕੀ ਸਮਝ ਜੀ ਲੇਕਿਨ ਯਕੀਨ ਕਰੋ ਮੈਂ ਇਹਨੂੰ ਸ਼ੋਟ ਕਰਨੀ ਕੋਈ ਨਹੀਂ ਸਹੀ ਹੋ ਗਿਆ ਜੀ ਮੈਂ ਝੋਟੀਆਂ ਨੂੰ ਮੈਂ ਨਾ ਵਿਖਾਓ ਜੀ ਇਹ ਬੇਜਾ ਇੱਕ ਘੰਟੇ ਦੀ ਕਿਉਂ ਨਾ ਬਣ ਜੇ ਲੇਕਿਨ ਇੱਕ ਵਾਰੀ ਜਾਨਵਰ ਨਹੀਂ ਦੋਸਤਾਂ ਨੇ ਦੇਖ ਲਿਆ ਇੰਨਾ ਕੁਝ ਹੀ ਹੁੰਦਾ ਤੇ 4 ਲੱਖ ਮੁੱਲ ਹੈ ਜੀ ਜੋੜ ਇੱਕ ਦਾ ਤੇ 8 ਲੱਖ ਜੋੜੇ ਦਾ ਲੇਕਿਨ ਅਲਹਮਦੁਲਿਲਾ ਮੰਡੀ ਚੈਨਲ ਕੋਈ ਪਾਕਿਸਤਾਨ ਦਾ ਚੈਨਲ ਹੋਵੇ ਕੋਈ ਪਾਕਿਸਤਾਨ ਮੰਡੀ ਰੇਟ ਚੈੱਕ ਕਰਨ ਦੀ ਅਲਹਮਦੁਲਿਲਾ ਕਲੀ ਕਲੀ ਮਾਝਾ 11-11 ਲੱਖ ਰੇਟ ਨਾ ਹੋਵੇ ਅਜੇ ਮਾਝਾ ਦੇ ਕਰ ਦੀ ਮੈਂ 7 ਟੋਟਾ ਨਹੀਂ ਪੱਠਿਆ ਤੁਹਾਨੂੰ ਗੱਲ ਕਰੋ ਗੱਲਾਂ ਨਹੀਂ ਭਾਈ ਮਨਜ਼ੂਰ ਸਹੀ ਹੋ ਗਿਆ ਜੀ 10 ਦੇ ਕਰ ਦੀ ਜਾਂ 7 ਟੋਟਾ ਨਹੀਂ ਪੱਠਿਆ ਤੇ ਬੜੀ ਗੱਲ ਕਰੋ ਚਲੋ ਦੱਸੋ ਜੀ ਕੀ ਪਿਆਰ ਮੁਹੱਬਤ ਤੇ ਮਜ਼ੀਦ ਕੋਈ ਹੋਏਗਾ ਭਾਈ ਜਿਹੜੀ ਮਨਜ਼ੂਰ ਤੋਂ ਕਰ ਛੱਡੀ ਹੈ ਨਾ ਮੈਂ ਉਹੀ ਤੇਰੀ ਮੋੜਨੀ ਨਹੀਂ ਗੀ ਲੇਕਿਨ ਯਕੀਨ ਕਰੋ ਮੈਂ ਤੁਹਾਡੀ ਗੱਲ ਮੋੜੀ ਕੋ ਨਹੀਂ ਗੀ ਲੇਕਿਨ ਮੈਂ ਮੋਲੇ ਵੀ ਕੋਈ ਨਹੀਂ ਮੈਂ ਜਿਹੜੇ ਤੋਂ ਮੰਗ ਲਏ ਸੀ ਮੈਂ ਉਹ ਕੋਈ ਛੱਡਨੇ ਸੀ ਜੀ ਸਹੀ ਹੈ ਲੈ ਆਓ ਅੱਗੇ ਜਾਨਵਰ ਜੀ ਜੀ ਅੱਗੇ ਤੀਸਰੇ ਨੰਬਰ ਤੇ 200 ਜਾਨਵਰ ਦਿਖਾ ਰਹੇ ਜੀ ਮਦਰ ਭਾਈ ਮਨਜ਼ੂਰ ਤੀਸਰੇ ਨੰਬਰ ਤੇ ਛੁੱਟਨੇ ਪਹਿਲਾਂ ਸੂਆ ਸੂਈ ਹੋਈ ਹੈ ਤਾਂ ਸੂਈ ਕੋ 2-3 ਘੰਟੇ ਹੋ ਗਏ ਚੇਅਰ ਪਾ ਲਈ ਠੀਕ ਹੋ ਗਿਆ ਠੀਕ ਹੈ ਪਹਿਲਾਂ ਸੂਆ ਸੂਈ ਹੈ ਮੂੰਹ 'ਚ ਚੌਕੀ ਛਕੀ ਠੀਕ ਹੋ ਗਿਆ ਜੀ ਚੌਕੀ ਹੈ ਠੀਕ ਹੋ ਗਿਆ ਪੁੱਠਾ ਮੌਜੂਦ ਹੈ ਤਾਜ਼ੀ ਛੋਟੀ ਸੂਈ ਹੈ ਠੀਕ ਹੋ ਗਿਆ ਜੀ ਮੈਂ ਜਿੰਨੀ ਕਿਹਾ ਭਾਈ ਮਨਜ਼ੂਰ ਹੈ ਸੁਥਰੀ ਹੈ ਹਵਾਨਾ ਚੰਗਾ ਲਾਟੂ ਵਾਲਾ ਗੋਲ ਥਣ ਸੋਹਣਾ ਲੱਗਾ ਹੋਇਆ ਛੋਟੀ ਠੀਕ ਹੈ ਜੀ ਤੇ ਮਾਸ਼ਾਅੱਲਾ ਗਿੱਟ ਗਿੱਟ ਦੀ ਫਾਲ ਲਾਟੂ ਵਾਲਾ ਥਾਣ ਹਵਾਨਾ ਸੋਹਣਾ ਚੰਗਾ ਮੁੱਠ ਭਰ ਥਾਣ ਲੱਗਾ ਹੋਇਆ ਕੱਦ ਬੁੱਤ ਦੀ ਵੇਲ ਦੀ ਸੋਹਣੀ ਸੁਨੱਖੀ ਹੈ ਮਗਰ ਕੱਟੀ ਕੱਟਾ ਕੱਟਾ ਮਗਰਾ ਬਿਲਕੁਲ ਲੈ ਅਜੇ ਤੇ ਮਾਸ਼ਾਅੱਲਾ ਤੇ ਟੁਰੇ ਹੀ ਨਹੀਂ ਜਾਂਦਾ ਪਿਆ ਤੇ ਤਾਜ਼ੀ ਸੂਈ ਬੋਲਾ ਕਿੰਨਾ ਕੱਢਿਆ ਜੀ ਬੋਲਾ ਭਾਈ ਮਨਜ਼ੂਰ ਕੁਝ 4 ਕਿਲੋ ਜਿਹੜਾ ਕੱਢ ਲਿਆ 4 ਕਿਲੋ ਬੋਲ ਦੀ ਤੇ ਕੱਟੀ ਆ ਕੱਟਾ ਮਗਰ ਹੈ ਜੀ ਕੱਢ ਲਿਆ ਤਾਂ ਭਾਈ ਵੇਚੀ ਬਾਕੀ ਮਾਸ਼ਾਅੱਲਾ ਇਹ ਦੋਸਤਾਂ ਨੇ ਖੁਦ ਦੇਖ ਲੈਣਾ ਲਿਥਾਨ ਸੋਹਣਾ ਮਾਸ਼ਾਅੱਲਾ ਲਿਬਾਸ ਸੋਹਣਾ
ਤੇ ਕੱਦ ਬੁੱਤ ਦੀ ਮਾਸ਼ਾਅੱਲਾ ਬਿਲਕੁਲ ਸੋਹਣੀ। ਤੇ ਦੋਸਤਾਂ ਵਾਸਤੇ ਇੱਕ ਛੋਟਾ ਤੋਹਫਾ, ਵੱਡੀਆਂ ਮੱਝੀ ਦੇ ਵਿੱਚ ਛੋਟਾ ਤੋਹਫਾ, ਕੋਈ ਦੋਸਤ ਸਾਡੇ ਤਰ੍ਹਾਂ ਦੁੱਧ ਵਾਸਤੇ ਹੀ ਸਿਰਫ ਲੈਣਾ ਚਾਹੇ ਤੇ ਇਹਦੇ ਉੱਤੋਂ ਅੱਲਾ ਦੇ ਹੁਕਮ ਨਾਲ ਫਿਰ ਦੋਸਤਾਂ ਦਾ ਬ੍ਰਾਂਡ ਆ ਰਿਹਾ ਜੀ। ਕੋਣਾ ਇਨਸ਼ਾਅੱਲਾ ਭਾਈ ਮਨਜ਼ੂਰ ਚੱਗੇ ਕੰਮ ਕਰਾਂਗੇ, ਦੋ ਲੈਵਾਂਗੇ, ਇੱਕ ਲੈਵਾਂਗੇ ਪਰ ਲੈਵਾਂਗੇ ਦਾਣੇ ਵਾਲਾ ਅਲਹਮਦੁਲਿਲਾ ਜਿਹੜੇ ਗੁੰਜਣ। ਸਹੀ ਹੋ ਗਿਆ ਜੀ। ਇਹ ਕਿੰਨਾ ਜੀ ਇਹਦੇ ਕੋਲੋਂ ਅੱਲਾ ਖੈਰ ਕਰੇ ਦੁੱਧ ਜਿਹੜਾ ਚੁਆਈ ਕਰਵਾ ਕੇ ਦੇਣਾ? ਜਿਹੜੇ ਮੈਂ ਸੂਈ ਹੈ 4 ਕਿਲੋ ਬੋੜਾ ਕੱਢਿਆ, ਕੋਈ ਹੋਰ ਨਿਕਲਿਆ 2 ਕਿਲੋ ਵਿੱਚੋਂ। ਸਹੀ, ਮਤਲਬ 10 ਕਿਲੋ ਸਾਫ ਹੀ ਚੁਆਈ ਕਰਵਾ ਕੇ, 10 ਕਿਲੋ ਸਾਫ ਹੀ ਚੁਆਈ ਕਰਾ ਦੇਵਾਂਗੇ ਬੱਚੇ ਨੂੰ ਪਿਲਾ ਕੇ। ਬੱਚੇ ਨੂੰ ਪਿਲਾ ਕੇ ਚੁਆ ਪਸਮਾ ਦੀ ਕਲੀਅਰ ਹੈ ਜੀ, ਗਰੰਟੀ ਹੋਏਗੀ ਇਨਸ਼ਾਅੱਲਾ। ਛੱਟਾ ਫਾਰ ਬਿਲਕੁਲ ਓਕੇ ਹੈ ਜੀ, ਹਰ ਚੀਜ਼ ਵੱਲੋਂ ਗਰੰਟੀ ਹੋਏ। ਸਹੀ ਹੋ ਗਿਆ ਜੀ। ਬੋਲੋ ਕੀਮਤ ਮਦਰ ਭਾਈ ਜੀ? ਭਾਈ ਮੈਨੂੰ ਜਿਹੜੇ ਪੱਲੇ ਲੈਣੇ 2,40,000 ਰੁਪਏ। ਇਸ ਦੌਰ ਦੇ ਵਿੱਚ ਮਾਸ਼ਾਅੱਲਾ ਤੇ ਤਾਜ਼ੀ ਸੂਈ ਹੋਈ 2,40,000 ਪੈਲ ਐਂਡ ਗੁੱਡੀ ਬਿਲਕੁਲ ਜੀ। ਤੇ ਪਿਆਰ ਮੁਹੱਬਤ ਕਰਕੇ ਦੱਸੋ ਕਿੰਨੇ ਦੀ ਹੈ ਜੀ? ਪਿਆਰ ਮੁਹੱਬਤ ਕਰਕੇ ਰੁਪਇਆ 5 ਭਰਾਵਾਂ ਛੱਡਦਾ 2,35,000 ਰੁਪਇਆ ਮੁੱਲ ਕੋ ਨਹੀਂ ਭਾਈ ਮਨਜ਼ੂਰ। 2,35,000 ਮਜ਼ੀਦ ਅੱਲਾ ਖੈਰ ਕਰੇ ਆਇਆ ਦੋਸਤਾਂ ਦੇ ਨਾਲ ਇਨਸ਼ਾਅੱਲਾ ਦੀਦ ਯਾ ਵੀ ਹੋ ਜਾਏਗੀ। ਬਾਕੀ ਜੋਟੀ ਮਾਸ਼ਾਅੱਲਾ ਬਿਲਕੁਲ ਗੁੱਡੀ ਹੈ ਤੇ ਤਾਜ਼ੀ ਸੂਈ ਹੈ। 10 ਕਿਲੋ ਆਰਾਮ ਨਾਲ, ਕੋਈ ਦੋਸਤ ਭਾਵੇਂ ਖਲ ਵੰਡਾ ਨਾ ਵੀ ਪਾਵੇ, ਆਰਾਮ ਨਾਲ 10 ਕਿਲੋ ਦੁੱਧ ਦੇਣ ਵਾਲੀ ਹੈ। ਅੱਗੇ ਨਸੀਬ ਦੀਆਂ ਗੱਲਾਂ ਜੀ, ਲੈ ਆਓ ਅੱਗੇ ਜਾਨਵਰ ਜੀ। ਅੱਗੇ ਚੌਥੇ ਨੰਬਰ ਤੇ ਦੋਸਤੋ ਜਾਨਵਰ ਦਿਖਾ ਰਹੇ ਜੀ ਮਦਰ ਭਾਈ। ਭਾਈ ਮਨਜ਼ੂਰ ਗੱਲ ਅੱਜ ਪਰਾ ਤਸਲੀਆਂ ਕਰ ਲੈਣ ਜਾਨਵਰਾਂ ਦੀਆਂ, ਮੈਂ ਨਾ ਮੇਰੇ ਕੋ ਲੈਣ ਨਾ, ਪਰ ਇੱਕ ਵਾਰੀ ਸ਼ੌਕ ਨਾਲ ਕਮੈਂਟਰੀ ਕਰ ਛੱਡਣ ਮਾਸ਼ਾਅੱਲਾ ਦਾ ਹੋਲਾ ਦਾ ਗੱਲ ਹੈ। ਮੈਂ ਵੇਚਣ ਵਾਸਤੇ ਕੋਈ ਨਹੀਂ ਚੜਦਾ ਪਿਆ, ਜੇ ਕਿਸੇ ਡੇਢ ਮਿੰਟ ਦਾ ਭਾਈ ਮਨਜ਼ੂਰ ਲੈ ਲੈ ਮੈਨੂੰ ਕੋਈ ਨਹੀਂ ਪਾਬੰਦੀ ਅਲਹਮਦੁਲਿਲਾ, ਪਰ ਜੇ ਮੱਝ ਵਿਖਾਈ ਜੇ ਮੱਝ ਸਾਦਾ ਡੋਡਾ ਨਹੀਂ ਪੱਟਿਆ ਹੋਇਆ ਤੇ ਜੇ ਥਣ ਲਾਟੂ ਵਾਲਾ ਨਹੀਂ ਤੇ ਮੁੜ ਗੱਲ ਕਰੋ। ਮਾਸ਼ਾਅੱਲਾ ਚੀਜ਼ ਗੁਣ ਚੰਗੇ ਤੇ ਨਸਲ ਜ਼ਾਤ ਚੰਗੀ। ਅੱਗੇ ਜੀ ਨਸੀਬ ਦੀਆਂ ਗੱਲਾਂ, ਲਿਬਾਸ ਮਾਸ਼ਾਅੱਲਾ ਦੋਸਤ ਵੇਖਣ ਬਕਾਇਆ ਥਣ ਪਾਵਰ ਵਾਲਾ ਗਿੱਚ ਕਿਟਫਾਲ ਸੋਹਣਾ ਲਾਟੂ ਵਾਲਾ ਗੋਲ ਥਣ ਪੁੱਟਾ ਮਾਈ ਦੀ ਲੰਬਾਈ ਤੇ ਕੱਦ ਵਿਖਾਈ ਦੋ ਕਿ ਮਾਈ ਨੂੰ ਲੰਬਾਈ ਕਿੰਨੀ ਤੇ ਮਾਈ ਨੂੰ ਕੱਦ ਕਿੰਨਾ। ਕਿੰਨਵਾਂ ਵਾਰਾ ਸੂਈ ਹੋਈ ਹੈ, ਦੂਸਰਾ ਵਾਰਾ ਸੂਈ ਹੋਈ ਹੈ ਤੇ ਮਗਰ ਮਾਸ਼ਾਅੱਲਾ ਕੱਟਾ ਕੱਟਾ ਮਗਰ ਜੀ ਕੱਟਾ ਮਗਰ ਹੈ ਜੀ। ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਨਾ? ਕੱਲ ਰਾਤ ਦੀ ਭਾਈ ਮਨਜ਼ੂਰ ਸੂਈ ਹੋਈ ਹੈ। ਕੱਲ ਰਾਤ ਦੇ ਮਤਲਬ ਦੂਸਰਾ ਦਿਨ ਸੂਈ ਨੂੰ ਹੋ ਗਿਆ, ਠੀਕ ਹੈ। ਤੇ ਮੂੰਹ ਦੀ ਸ਼ਰਾਫ ਹੈ ਜੀ? ਮੂੰਹ ਦੀ ਸੀਲ ਸ਼ਰਾਫ, ਅੱਗੇ ਦੋ ਮੱਝਾਂ ਵੱਡੀਆਂ ਵਿਖਾਈਆਂ ਜੀ, ਇਹ ਵੀ ਵਿਖਾ, ਸਾਰੀਆਂ ਕਾਲੀਆਂ ਮੁਸ਼ਕੀਆਂ ਤੇ ਪਿਓਰ ਨੀਲੀ ਦਾ ਬ੍ਰਾਂਡ ਅੱਲਾ ਦੇ ਹੁਕਮ ਨਾਲ, ਠੀਕ ਹੋ ਗਿਆ ਜੀ। ਮੂੰਹ ਦੀ ਬਿਲਕੁਲ ਸੀਲ ਸੋ ਮੱਝ, ਸਹੀ ਹੋ ਗਿਆ ਜੀ ਮਾਸ਼ਾਅੱਲਾ। ਚਲ ਤੁਰੰਤ ਦੇ ਕੱਟਾ ਮਾਸ਼ਾਅੱਲਾ ਬਿਲਕੁਲ ਮੁਸ਼ਕਾ, ਮੁਸ਼ਕਾ ਗੋੜਾ ਨਹੀਂ ਜਿੱਦਾਂ ਹੁੰਦਾ ਸਿਰਫ ਪੁੱਛਲ ਮਾੜਾ ਜੀ ਜਿਸ ਫਾਇਦਾ ਜੀ ਆ ਤੇ ਬੱਕਾ ਮਾਝ ਭਾਈ ਮਨਜ਼ੂਰ ਸ਼ੋਕ ਨਾ ਬਗਾ ਜਦੋ ਲੈਣਾ ਤੇ ਨਸੀਬ ਦੀ ਗੱਲ ਆ ਪਰਾ ਮੈਂ ਪੁੱਠਾ ਵਿਖਾ ਗਾ ਇਹ ਯਾਰਾ। ਅੱਲਾ ਪਾ ਖੈਰ ਕਰੇ, ਅਲਹਮਦੁਲਿਲਾ। ਅਸੀਂ ਨਹੀਂ ਕਹਿੰਦੇ ਕਿ ਸਾਡੇ ਤੋਂ ਸਾਰੇ ਹੀ ਜਾਨਵਰ ਚੰਗੇ ਵਿਖਾਉਂਦੇ ਪਨ ਅਤਮਾਰ ਟੀਵੀ ਚੈਨਲ ਤੋਂ, ਲੇਕਿਨ ਅਤਮਾਰ ਟੀਵੀ ਤੇ ਜਾਨਵਰ ਲੱਗਸੇ ਨੇ ਇਨਸ਼ਾਅੱਲਾ, ਚਾਹੇ ਉਹ ਭਾਈ ਮਦਰ ਦੇ ਹੋਣ, ਚਾਹੇ ਭਾਈ ਨਵਾਜ਼ ਦੇ, ਚਾਹੇ ਕਿਸੇ ਦੋਸਤ ਹੋਰ ਦੇ ਹੋਣ, ਇੱਕ ਵਾਰੀ ਦੋਸਤ ਸ਼ੌਕ ਨਾਲ ਵੇਖਣ ਤੇ ਕਮੈਂਟ ਕਰਸਣਗੇ ਬਗੈਰ ਰੇਟ ਵੀ ਵੇਖਣ ਭਾਈ ਮਨਜ਼ੂਰ ਜੀ। ਆ ਯਾਰਾ ਯਾਰਾ ਲੱਖ ਮੱਝੀ ਦੇ ਰੇਟ ਹੁੰਦੇ, ਮੈਂ ਅੱਲਾ ਦੇ ਕੋਣਾ ਉਹ ਭਰਾਵਣ 2-4 ਤਰ ਮਜ਼ਦੂਰੀ ਰੱਖ ਕੇ ਰੇਟ ਕਰ ਛੱਡਦਾ। ਸਹੀ ਹੋ ਗਿਆ ਜੀ। ਕਿੰਨਾ ਜੀ ਇਹਦੇ ਕੋਲ ਜਿਹੜਾ ਬੋਲਾ ਚੁਆਈ ਕਰਵਾ ਕੇ? ਹਾਜ਼ਰ ਮੈਂ ਉਹਕੇ 18 ਤੋਂ 19 ਕਿਲੋ ਚੁਆ ਕੇ ਦਵਾਂਗਾ, ਠੀਕ ਹੋ ਗਿਆ ਜਿਹੜਾ ਚੁਆਈ ਕਰਵਾ ਕੇ ਦੇਣਾ ਚੁਆ ਕੇ ਦਵਾਂਗਾ। ਥਣਾ ਦੀ ਸਾਫ ਜੀ, ਥਣਾ ਦੀ ਸਾਫ ਇਨਸ਼ਾਅੱਲਾ। ਛੱਟੇ ਫਾਰ ਦੀ ਗਿਲਟੀ ਮਰੋੜੀ ਚੁਆ ਪਸਮਾ ਦੀ ਅਸੀਂ ਦੀ ਤੁਹਾਡੀ ਗਾਰੰਟੀ। ਬੋਲੋ ਕੀਮਤ ਅੱਲਾ ਪਾ ਖੈਰ ਕਰੇ ਜੀ। ਲੈ ਲੈਣੀ 3,85,000 ਰੁਪਈਆ। 3,85,000 ਰੁਪਇਆ, ਪਿਆਰ ਮੁਹੱਬਤ ਕਰਕੇ ਗੱਲ ਕਰੋ ਇੱਕ ਹੀ ਬਿੰਨੇ ਦੀ ਦੋਸਤਾਂ ਨੂੰ। ਕੀਮਤ ਮੈਂ ਅੱਗੇ ਵੀ ਕੋਈ ਨਹੀਂ ਕੀਤੀ, ਯਕੀਨ ਕਰੋ ਪਰਾ ਲੱਗਦੇ ਮੈਂ ਮਾਲ ਦੀ ਕੀਮਤ ਵੀ ਕੋਈ ਨਹੀਂ ਕੀਤੀ ਜੀ। ਬਾਕੀ ਮੇਰੀਆਂ ਸਾਰੀਆਂ ਵੱਡੀਆਂ ਮੱਝੀ ਫਾਰਮਾਂ ਵਾਲੀਆਂ ਲਾ ਦਿਓ ਕਮਨਾ, ਚਰਾਈ ਵਾਲੀਆਂ ਮੱਝਾਂ ਸਭ ਤੋਂ ਮੇਨ ਨਿਸ਼ਾਨੀਆਂ ਤੇ ਛੋਕਾਂ ਵਾਲੀਆਂ। ਖੈਰ ਜੀ ਕੋ ਪਿਆਰ ਮੁਹੱਬਤ ਮਦਰ ਭਾਈ, ਰੁਪਇਆ 5 ਭਰਾਵਾਂ ਛੱਡ ਕੇ 3,80,000 ਰੁਪਇਆ ਲੈ ਲੈਣਾ। 3,80,000 ਮਜ਼ੀਦ ਆਇਆ ਦੋਸਤਾਂ ਦੇ ਨਾਲ ਕੋ ਵਕਤ ਤੋਂ ਭਾਈ ਮਨਜ਼ੂਰ ਹੋ ਜਸੀ। ਅੱਲਾ ਪਾ ਖੈਰ ਕਰੇ, ਜਾਨਵਰ ਜਿਹੜੇ ਵੀ ਦੋਸਤ ਦੇ ਜਿੱਥੇ ਵੀ ਪਹੁੰਚੇ ਨਾ ਤੇ ਇਨਸ਼ਾਅੱਲਾ ਇੱਕ ਵਾਰੀ ਤਾਰੀਫਾਂ ਹੋਸਨ ਤੇ ਲੋਕੀ ਪੁੱਛਣਗੇ ਕਿ ਕਿਹੜੇ ਚੈਨਲ ਤੋਂ ਕਿਹੜੇ ਇਲਾਕੇ ਚੋਂ ਜਾਨਵਰ ਆਏ ਨੇ। ਅਲਹਮਦੁਲਿਲਾ ਨਸੀਬ ਦੀਆਂ ਗੱਲਾਂ, ਠੀਕ ਹੈ ਦੋਸਤੋ। ਸਾਰੇ ਜਾਨਵਰ ਦਿਖਾਏ, ਜਿਹੜੇ ਦੋਸਤ ਭਾਈ ਨੂੰ ਪਸੰਦ ਆਉਂਦੇ ਰਾਬਤਾ ਕਰਕੇ ਖਰੀਦ ਸਕਦਾ ਜੀ। ਅਗਲੀ ਵੀਡੀਓ ਦੇਖਦੇ ਹੋਏ ਇਜਾਜ਼ਤ, ਅੱਲਾ।